वीडियो आज अपने ये लेदर होंगी है ना दो चाय स्पेस दे रहे हो? हाँ जी स्पेस घट है या नहीं? नहीं ये घट है मतलब टाइल फुल जोड़ रहे होगे हाँ जी स्पेसर ਦੇ ਉੱਤੇ ਸਾਈਡ ਦਿੱਤੀ ਹੋਣੀ ਹੈ हाँ जी हाँ जी ਉਹਦੀ ਤੇ ਬਹੁਤ ਜ਼ਿਆਦਾ ਆਟੋਮੈਟਿਕਲੀ ਜ਼ਿਆਦਾ ਆ ਜਾਂਦਾ ਲੇਕਿਨ ਉਹ ਵੀ ਫੀਲਿੰਗ ਅੱਖਾਂ ਖੋਲ ਕੇ ਕਰੋ ਨਾ ਸੋਹਣੀ ਲੱਗਦੀ ਉਹਦੇ ਵਿੱਚ ਥੋੜਾ ਨਾ ਫੀਲਿੰਗ ਜਮਾ ਕਲਰ ਕਰਦੇ ਪੀਲੇ ਦੇ ਅੰਦਰ ਹਲਕਾ ਜਿਹਾ ਬਰਾਊਨ ਪਾਉਂਦੇ ਬ੍ਰਾਊਨ ਉਹ ਫਿਰ ਰੰਗ ਨਾ ਚੇਂਜ ਹੋ ਜਾਂਦਾ ਕਿਉਂਕਿ ਉਹ ਟਾਈਲ ਦੇ ਅੰਦਰ ਨਾ ਫਿਲਹਾਲ ਘਾਟਾ ਵਿੱਚ ਹਲਕੀ ਜੀ ਉੱਤੇ ਬ੍ਰਾਊਨਿਸ਼ ਜੀ ਉਹ ਹੈ ਉਹ ਦਾਣੇ ਦਾਣੇ ਨਾਲ ਜੀ ਚਲੋ ਉਹਨਾਂ ਨੂੰ ਬਾਤ ਕਰ ਲਾਂਗੇ ਇੱਕ ਵਾਰ ਹੋਈ ਨਹੀਂ ਚਲੋ ਹੁਣ ਹੋ ਗਈ ਹੈ ਖੈਰ ਹਾਂ ਹੁਣ ਨਾ ਕਰੀਓ ਹੁਣ ਕੋਈ ਪਈਆ ਨੂੰ ਛੇੜਦਾ ਨਹੀਂ ਹੈ उधर से भी ऑर्डर ले ये डालना अच्छा कनाल वाले काम का अच्छा अच्छा हां जी इधर से लाओ जब चार मुक नहीं होएगी ना ओके ये इधर मंगाओ तो तेरे वाशरूम ला लांगे ठीक ये वाशरूम नहीं सर हां जी ताल बंदा बात चलाना दीवारा ला लाने पहले ठीक ओदी छत तक है इधर हाइट की हाइट दी 10 फुट का 10.5 फुट ठीक है ਤੇ ਉਹ ਮੈਂ ਸੀਲਿੰਗ ਲਵਾ ਰਿਹਾ ਦੂਸਰੀ ਜਿਹੜੀ ਆਪਣੇ ਥੱਲੇ ਨਹੀਂ ਪਾਥਾਂ ਦੀ ਲੱਗੀ ਐਵੇਂ ਆ ਰਹੀ हाँ जी हाँ जी ਤਾਂ ਦੀਵਾਰ ਤੋਂ ਥੋੜੀ ਜਿਹੀ ਉਰੇ ਆ ਸੀ ਉਹ ਫਿਰ ਜਿਹੜਾ ਫਰਕ ਹੋਏਗਾ ਨਾ ਟਾਇਲ ਦਾ नंबर चला गया ਉੱਤੇ ਉੱਤੇ ਚੱਲ ਜਾਏਗਾ ਐਵੇਂ ਛੱਤ ਤੱਕ ਤਾਂ ਮੁਸ਼ਕਿਲ ਹੁੰਦੀ ਹੈ ਛੱਤਾਂ ਦਾ ਲੈਵਲ ਦਾ ਇਸ਼ੂ ਹੁੰਦਾ ਨਾ लग जाती है हमें लग जाती अप डाउन ਦੇ ਵਿੱਚ ਵੀ ਬਰਾਬਰ ਲਾ ਦਾਂਗਾ ਸਹੀ ਸਹੀ ਉਹ ਸੀਲਿੰਗ ਤੋਂ ਕਮਾਇਸ਼ ਲੈ ਕੇ ਨਾ ਹਾਂਜੀ ਬਾਹਰ ਟੈਲਾਂ ਚੱਲੇ ਬੰਦਾ ਕਰ ਦਿੰਦਾ ਸਾਰੀ ਕੈਲਕੂਲੇਸ਼ਨ ਪਹਿਲੀ ਹੋਈ ਕਿਉਂ ਸੀਲਿੰਗ ਧਾਗੇ ਦੀ ਲੱਗੀ ਹੁੰਦੀ ਹੈ ਨਾ ਹਾਂ ਹਾਂ ਸੀਲਿੰਗ ਕਦੇ ਵੀ ਜਿਹੜਾ ਉਹਨਾਂ ਬਿਲਕੁਲ ਬਰਾਬਰ ਨਹੀਂ ਹੁੰਦੇ ਨਹੀਂ ਆਪਾਂ ਛੱਤੀ ਹੋਰ ਖਾ ਦੇਣੀਆਂ ਨੇ ਕਿ ਟੈਨਸ਼ਨ ਹੀ ਨਾ ਬੜੇ ਸਹੀ ਉਹ ਨਾ ਜਿਹੜਾ ਉੱਤੇ ਚੜਾ ਦੇਵਾਂਗੇ ਟਾਈਲ ਉਹ ਫਿਰ ਜਦੋਂ ਸ਼ੇਡ ਲਾਈਟ ਪੈਂਦੀ ਨਾ ਟਾਈਲ ਦੇ ਉੱਤੇ ਟਾਈਲ ਲੈਵਲ ਤੇ ਹੁੰਦੀ ਹੈ ਉਹ ਚੀਜ਼ ਥੋੜੀ ਲੱਗਦੀ ਹੈ ਕਿਉਂਕਿ ਅਗਰ ਐਵੇਂ ਸ਼ੇਡ ਲਾਈਟ ਲਾਈਏ ਨਾ ਦੀਵਾਰਾਂ ਦੇ ਵਾਟਰ ਨਹੀਂ ਨਜ਼ਰ ਆਉਂਦੇ ਇਹ ਮੇਰੇ ਖਿਆਲ ਚ ਖੁੱਲੀ ਹੋਣੀ ਨਹੀਂ ਇਹ ਵੀ ਹੋਣੀ ਹੈ ਇਹ ਵੀ ਹੋਣੀ ਹੈ ਜਿੰਨੀ ਥੱਲੇ ਦੀ ਜਿਵੇਂ ਉੱਤੇ ਸੀ ਹਾਂਜੀ ਨਹੀਂ ਨਹੀਂ ਇਹ ਵਧੀਆ ਹੋਵੇ ਇਹ ਚੌੜੀ ਹੈ ਨਾ ਉਹਦੇ ਨਾਲ ਇਹ ਬੜੇ ਇਹਦਾ ਸਾਈਜ਼ ਸਗੋਂ ਠੀਕ ਆ ਉਹਦਾ ਉਹ ਪਹਿਲੀ ਵਾਰੀ ਉਤੋਂ ਬਣਾਈ ਨਾ ਜਦੋਂ ਉਹਨਾਂ ਨੇ ਉਹ ਗੱਲ ਕਰ ਗਿਆ ਪੂਰਾ ਨਵਾਂ ਆਇਆ ਸੀ ਤੇ ਐਜ ਦੇ ਨਾਲ ਬਾਉਂਡ ਨਹੀਂ ਲਾਉਂਦੇ ਤੁਸੀਂ ਕਿਹਨਾਂ ਥੱਲੇ ਨਹੀਂ ਇਹ ਕੰਮ ਕਰਕੇ ਫਿਰ ਬਾਹਰ ਨਹੀਂ ਚਲਾਉਂਦਾ ਸਾਰੀ ਤਰ੍ਹਾਂ ਕਰਦੀ ਹੋ ਜਾਂਦੀ जो अद्धा पौना घंटा हो गया इस पीस लगे ना जिवें मर्जी स्पेसर वाड़ दो बहुत गिला पे ये बड़ा मुश्किल सी होता दूसरी टाइल की बोलते हैं वॉल फीचर वॉल वो मैं क्या चुक लांगी जड़ियां इत्थे ले गए हैं सही है जड़ियां पईयां पईयां ना फीचर वॉल हाँ जी फीचर वॉल मैं क्या उत्थे चला ली बाकी टाइल जड़ी है चल जाती ठीक है जी मैं ਤੁਹਾਨੂੰ ਬਿਹਤਰ ਲੱਗੀ एचएम टाइल अपना ना चाइना वाली कीड़ी है कंपनी ओरियल दी है अच्छी टाइल बहुत अच्छी थोड़ी टाइल टाइल सारी अच्छी है जी लगे जरा अखां तो ओरियल दी टाइल है नाले फिर वो ले लांगे लेजर फिनिशिंग जो हां जी
हीट से ऐड कर लेंगे हाँ जी वीडियो बना हाँ जी मैंने भी सेट दी है ओके ठीक चाय बढ़ा लेना चाय बढ़ानी है ठीक है एक मिनट चाय लाओ मैं बैठा